रिकॉर्डिंग ऑन है सर, पर रिकॉर्डिंग ऑन है, कैमरा कॉन्शियस रिकॉर्डिंग ऑन होगी ऑन होगी। जो असं जो मैं भाई दिल्ली लग्या लग्या उदू पहला यार मैं मतलब मेरे स्कूल सारे जो संगरूर होंगे संगरूर को होंगे तो स्कूल वाली बस से जाना से भाई दिल्ला सीगा पिंड ची ठीक है तो फिर घर दिन भी सैकल लेके देता यार है ना। फिर ना पहली बार मैं मतलब इंडिपेंडेंटली मतलब मेरे नाल जो होंगे रामी जे भी ओए हूँ तो अपना पिंड का स्कूल आप छुट्टी मारा करा भी सैकल अड्डे से खड़ा के बस चढ़ जाया करा संगरूर जाया करा पैटियां खा के मुड़ा जाएगा मास्टर प्लान। हाँ तो कह रहा ना कि होया बई मैं ना सैकल खड़ाया अड्डे से मैं बस के उपर बह गया जाके कहते बस के उपर आनी टिकट नहीं लगती अच्छा भी कनैक्टर उपर चढ़ूगा नहीं आहो भी जो कहूगा कह दो स्टूडेंट आज कि सीट ली हुई है चलो उत्ते बैठे बई मेरे नाल दो तीन जने पग बनते भाई भाई दिल्ली जे जिदे उन्हें पग बननी है तो जो जमा पिछले बैठा उन्हें कहा देख के मूहे दरख्त है पहला तो लेटा हुआ वो तो जो उन्हें कहा देख दरख्त है मूँह तक चक लिया उन्हें बी पग जी ला के पिछे ते ओ मारिया उत्थे ठा ठा ओए ड्राइवर ड्राइवर पग रही पग रही ओ पग दरख्त थी ताने जे ते भाई उन्हें फिर हुण ऑब्वियसली घर दे पुछणगे वी भैन यार स्कूल च पग किधर खोया ते फिर भाई संगरूर गए फिर उत्थे सानू कपड़े वाली दुकानां च वड़े फिर सेव रंग दी पग लब्भी फिर बन्नी फिर छुट्टी दा आनंद माणिया सी ने और उदे जी फुल मेल दे दियो मेरी मम्मी ने मैनूं एक्चुअली देख लिया सी तां बैठे नूं ठीक है ते उन्हें कुछ नहीं कहा हैगा ते दो तीन दिन चल मम्मी सवाल लेगी है ना भी होर फिर स्कूल किमें चलता हाँ वधिया चलता है एक मैं उही कह रहा मम्मी मम्मी भी जेडे बस के उपर वेखे जाते उन्होंने स्वाद बहुत आता है हलवाइया दुकान लाता बैग भी उन्होंने दुकान तरता फिर आप बस से बह के बैग च टी शर्ट पा के ले गया स्कूल वाली शर्ट चेंज कर ली बस के उपर बैठा जाता मैं मेरे नाल मैच कर दी यार स्टोरी मैं कहती पर मुंडा मन नहीं रहा अभी मम्मी को मेरी कुट पऊगी मैं मम्मी कुछ नहीं कहती भी मन ले सच मन ले फिर मैं रोटी रुटी खा के मैं मम्मी फिर मैं ना मैं गया भी मेरे नाल कहते भी छुट्टी मारनी उन्हें भी स्कूल छुट्टी मारा भी मम्मी ने भड़काया कुछ यार और उस बाद फिर मैं कुछ नहीं कहती फिर मैं ये पता लगे भी छोटे घरदों तो झूठा कोई नहीं होंगे है जिन्हें गप पढ़ते होंगे छोटे होंगे हुए सू पूरा कन्विंस कर लेगी भी सच बोलते सच्चाई का साथ देना चाहिए यार इस तरह इमोशनल करका फिर 30 सेकंड का गैप होगा जिस तरह ले जाते हुए गली माते भी ठीक है तेनों विश्वास होगा भी चल मैं सच बोल दिया कुछ नहीं कहा भी इस तरह ठीक है 30 सेकंड खत्म हो मर्ज ने कुत्ते तेन कहा था उनके नहीं खेल मेरे डैडी पिंड लड़ता लड़ता रहता है अपने पुलिस ना आती रही तो मेरी मम्मी ना भी रज के कटापा हो रहा है मेरा भी झूठ नहीं झूठ बोल बोलता तू गप पढ़ते ना क्या नहीं है तो कुटिया दुटिया दी कुटते कुटते चल बई बेड़े च खड़ा मैं इन्होंने पुलिस आ गई मेरी मम्मी ने अंदर बग गई तो पुलिस कहते डैडी कितने मैंने तो हूँ लैसन मिलकर हटा यार मैं वो बैठा अंदर तो पुलिस वाले गए मेरे डैडी ब्रांड चक लिया भाई लै गए तो मेरी मम्मी कहती कौन सी महा पुलिस वाले कहती मैं डैडी ले गए कहते फिर तू कह दिता भी तेरा डैडी है नहीं मैं तू हूँ तक टापा चढ़ के हटा मेरा सच बोलना कहता फिर लै गया पछाण के आता मैं सच बोलूंगा सच ही बोलूंगा एक बार मेरे मेरे डैडी ठीक है मैंने कहते तू गप बहुत बोलता है लैंडलाइन से फोन आया है तो कहना रले भी असं आ रहे हैं कहना मैं तो घरें नहीं है वो कहना बई इस लैंडलाइन से करे मेरे ने पड़कते ने कट फिर मेरे कहीं देखे जा बैठा खेड़ दिया बाहर जाके 14 बजे खड़ा उत्ते यार अपनी मम्मी ने तो मैंने झूठ बोलना सिखाया 5 साल का होकर भी तेने 3 साल का कहना इन फिर आप बोलना सीखा यार तेरे घर से तो इन कन्फ्यूजिंग मैसेज तेन देंगे होंगे ठीक है एक पास तो भी आ चीज करनी चाहिए है दूजे पास फिर जो तू कर देगा फिर अगर तू वध चलाक बहाना ਤੈਨੂੰ ਪਤਾ ਹੈ ਇੱਕ ਵਾਰੀ ਨਾ ਮੈਂ ਆਪਣੇ ਡੈਡੀ ਦੇ ਨਾਲ ਬਹੁਤ ਡਰਦਾ ਹੁੰਦਾ ਸੀ ਮੇਰੀ ਰਿਪੇਅਰ ਬਹੁਤ ਕਰਦਾ ਹੁੰਦਾ ਤਾ ਮੈਂ ਬਹੁਤ ਕਟਾਈ ਖੜੀ ਆਪਣੇ ਡੈਡੀ ਦੇ ਇੱਕ ਵਾਰ ਨਾ 11ਵੀਂ ਸੀ ਨਾ ਚੱਲ ਨਵੀਂ ਨਵੀਂ ਜਵਾਨੀ ਜਿਹੜੀ ਸੀ ਬਈ ਕਹਿੰਦੇ ਅਸੀਂ ਮੈਂ 35 ਮਾਡਲ 'ਚ ਪੜ੍ਹਦਾ ਹੁੰਦਾ ਸੀ 11ਵੀਂ 'ਚ ਅਤੇ ਉੱਥੇ ਨਾ ਨੇੜੇ 34 ਪਕਾੜ ਲਈ ਹੁੰਦਾ ਸੀ ਆਖੇ 10 ਵਜੇ ਨਾ ਉੱਥੇ 98 ਰੁਪਈਏ ਟਿਕਟ ਮਿਲਦੀ ਹੈ ਵੀ ਫਿਲਮ ਦੇਖਾਂਗੇ ਅੱਜ ਭੈਣ ਚੱਲ ਅਸੀਂ ਬਈ ਵਗ ਗਏ ਸਵੇਰੇ ਸਵੇਰੇ ਫਿਲਮ ਦੇਖਣ ਅਤੇ ਉੱਧਰੋਂ ਮੇਰਾ ਬੁੜਾ ਆ ਗਿਆ ਸਕੂਲ ਚ ਵੀ ਦੇਖਤਾ ਹੀ ਹੈ ਕਿੱਥੇ ਜੇ ਲੱਗਿਆ ਉਦੋਂ ਮੈਂ ਆਪੀ ਐਡਮਿਸ਼ਨ ਕਰਵਾ ਲਈ ਸੀ ਆਪਣੀ 10ਵੀਂ ਤੋਂ ਬਾਅਦ ਆਪਾਂ ਨੂੰ ਉਹਨੇ ਫਰਕ ਕਰਤਾ ਸੀ ਵੀ ਦੇਖੋ ਪੜ੍ਹਨਾ ਤਾਂ ਪੜ੍ਹ ਲਓ ਨਹੀਂ ਪੜ੍ਹਨਾ ਪ੍ਰੋਬਬਲੀ ਬਸ ਚਲੋ ਉਹ ਇੱਕ ਦਿਨ ਉਹਦਾ ਉਹੀ ਉੱਧਰ ਮੂਡ ਜਿਹਾ ਕਰਿਆ ਵੀ ਚੱਲ ਦੇਖਣ ਵੀ ਕਿੱਥੇ ਆ ਸਕੂਲ ਵੀ ਕਈ ਵਾਰੀ ਉਹੀ ਹੋ ਜਾਂਦਾ ਚੱਲ ਜਾ ਕੇ ਸਕੂਲ 'ਚ ਪੁੱਛਿਆ ਕਹਿੰਦੇ ਜੀ ਵੀ ਸਰਬਜੀਤ
ਸਿੰਘ ਨੂੰ ਮਿਲਣਾ ਸੀਗਾ। ਚੱਲ ਮੈਡਮ ਕਹਿੰਦੀ ਵੀ ਹਾਂ ਪੜ੍ਹਦਾ ਤਾਂ ਹੈਗਾ ਉਰੇ ਸਰਬਜੀਤ ਸਿੰਘ, ਕਹਿੰਦਾ ਜੀ ਫਿਰ ਬੁਲਾਓ। ਕਹਿੰਦੀ ਅੱਜ ਤਾਂ ਸਕੂਲ ਹੀ ਨਹੀਂ ਆਇਆ ਉਹ, ਕਹਿੰਦਾ ਘਰੋਂ ਤਾਂ 7:30 ਪੱਗ ਚਿਣਕੇ ਵੱਗ ਗਿਆ ਉਹ, ਕਿੱਧਰ ਵੱਗ ਗਿਆ ਕਹਿੰਦਾ ਫਿਰ। ਚੱਲ ਮੈਨੂੰ ਬਾਈ ਫੋਨ ਕਰੀ ਜਾਵੇ, ਮੈਂ ਕੱਟੀ ਜਾਵਾਂ ਤੇ ਕਰੀ ਜਾਵੇ ਮੈਂ ਪੰਜਵਾਂ ਛੇਵਾਂ ਪਹੁੰਚ ਕੇ, ਮੈਂ ਕਹਿ ਲਓ ਮੈਂ ਤਾਂ ਫਿਲਮ ਦੇਖ ਰਿਹਾ ਸੀ, ਮੈਨੂੰ ਕਿੱਥੇ ਮੈਂ ਕਲਾਸ ਮੈਂ ਕਹਿ ਕੇ ਫੇਰ ਕੱਟਤਾ। ਵੈਰੀ ਨਾਈਸ। ਤੇ ਰਹਿਰ 2 ਵਜੇ ਤੱਕ ਉੱਥੇ ਖੜਾ ਰਿਹਾ, ਮੈਂ ਮੋਟਰਸਾਈਕਲ ਚੱਕਣ ਗਿਆ, ਮੈਂ ਮੋਟਰ ਡੈਡੀ ਪੈਸੇ ਦਿਓ ਸਕੂਲ ਵੱਧ ਲੈ ਆ, ਫਿਲਮ ਫੁਲਮ ਵੀ ਦੇਖਣੀ ਹੋਣੀ, ਪੌਪਕੋਰਨ ਵੀ ਖਾਣੇ ਖੁਣੇ ਹੋਣੇ, ਫਿਲਮ ਦੇਖਦੇ। ਗਲਤੀ ਹੋ ਗਈ ਬਾਈ ਇੱਕ ਦਿਨ, ਉਹਨੇ ਮਤਲਬ ਮੈਨੂੰ ਇੱਕੋ ਚੀਜ਼ ਸੀ ਵੀ ਜਦੋਂ ਉਹਨੇ ਮੈਨੂੰ ਕੁੱਟਿਆ ਨੀਗਾ ਤੇ ਮੇਰੀ ਗਲਤੀ ਵੀ ਸੀ, ਪਰ ਮੈਂ ਐਂ ਚਾਹੁੰਦਾ ਸੀ ਕੁੱਟੀ ਲੈਂਦਾ, ਮੈਨੂੰ ਕੁੱਟੀ ਲੈਂਦੇ ਤਾਂ ਬਾਈ ਉਹ 2 ਸਾਲ ਦਾ ਵਿੱਚ ਮੈਂ ਚਲਾਵਾ ਲੱਗਾ ਦੇ, ਦੋ ਕੁਛ ਵੀ ਹੋ ਜਾਏ ਕੁਛ ਵੀ, ਜੇ ਮੈਂ ਮਤਲਬ ਵੀ ਮੈਨੂੰ ਛੁੱਟੀ ਹੈ ਐਤਵਾਰ ਹੈ, ਮਤਲਬ ਵੀ ਉਹਨੇ ਮੈਨੂੰ ਕਹਿਤਾ ਵੀ ਆਹ ਟੁੱਕਾ ਟੁੱਕਦੇ ਹੁਣ, ਤੇ ਮੈਂ ਕਹਿਤਾ ਵੀ ਮੈਂ ਤਾਂ ਖੇਡਣ ਜਾਂਦਾ ਯਾਰ ਵੀ ਮੈਂ ਨਹੀਂ ਟੁੱਕਦਾ, ਫਿਲਮ ਫੁਲਮ ਦੇਖਣ ਵਗ ਜਾ ਇਸ ਯਾਰ ਹਰੇਕ ਗੱਲ 'ਚ, ਹਰੇਕ ਗੱਲ 'ਚ ਫਿਲਮ ਦੇਖਣ ਵਗ ਜਾ ਵਾਲੇ, ਮੈਂ ਤੁਹਾਰੇ ਡੈਡੀ ਸਟਰੀਟ ਸਮਾਰਟ ਹੋਵਾਂ, ਮੈਂ ਇਸ ਨਾ ਤਾਂ ਤੁਹਾਨੂੰ ਮੈਂ ਕਹੀਂ ਆਪਣਾ ਬਾਹਰ ਕੁੱਟ ਦੇ ਵੀ, ਜੇ ਤੁਹਾਨੂੰ ਕਹੀਂ ਆਪਣਾ ਕਹੀਂ ਫਸ ਗਏ ਬਾਜ਼ਾਰ ਮਾ ਫਸ ਗਏ, ਥਾਰਾ ਡੈਡੀ ਤੁਹਾਨੂੰ ਕੁੱਟਣੇ ਕਾ ਨਹੀਂ ਹੈ, ਉਸ ਨੂੰ ਥੋੜ੍ਹਾ ਹੀ ਥੋੜ੍ਹੀ ਮੈਨਲੀ ਇੱਜ਼ਤ ਹੋਵਾ ਵੀ ਨਾ ਮੈਂ ਖਰਾਬ ਕਰੂੰ, ਜਾਂ ਕਹੀਂ ਯਾਰ ਦੋਸਤਾਂ ਵਾਂ ਵੀ ਨਹੀਂ ਕੁੱਟਦੇ ਐਵੇਂ, ਵੀ ਨਹੀਂ ਭੈਣ 'ਚ ਤੋਂ ਘਰਾਂ ਚੱਲ ਤੇਰੀ, ਮੈਂ ਘਰਾਂ 'ਚ ਆ ਗਿਆ ਬਣਾਗਾ ਤਾਰੂੰਗਾ ਤੇਰਾ, ਮੈਂ ਯਾਰ ਨਹੀਂ ਕੁਛ ਕਹਿੰਦਾ ਜਦੋਂ ਮੈਂ ਫਿਲਮ ਦੇਖ ਕੇ ਮੈਂ ਉਹਦੇ ਵਿੱਚ ਉੱਪਰ ਬੈਠਿਆ ਏ ਮੋਟਰਸਾਈਕਲ ਦੇ, ਜਦ ਮੈਂ ਦੇਖ ਲਿਆ ਵੀ ਸੋਹਣ ਸਿੰਘ ਖੜਾ ਹੈ, ਮੈਥੋਂ ਚਾਬੀ ਨਹੀਂ ਆਉਣ ਹੁੰਦੀ ਸੀ, ਇੰਨਾ ਡਰਦਾ ਸੀ ਮੈਂ ਬੀਬੀ ਅੱਜ ਤਾਂ ਕਟਾਈ ਕਰੂਗਾ, ਨਾ ਨਾ ਘਰਾਂ ਜਾ ਕੇ ਵੀ ਮੈਂ ਨਾਲੇ ਰੋਟੀ ਖਾਇਓ ਨਾਲੇ ਆਲੇ ਦੁਆਲੇ ਚੱਕ ਜਾਓ ਵੀ ਇੱਧਰੋਂ ਹਲ ਮੇੜਾ ਇੱਧਰੋਂ ਕਿੱਧਰੋਂ ਵੀ ਆ ਸਕਦਾ, ਆਵੇ ਕਿੱਧਰੋਂ ਵੀ ਆਹ ਤਾਂ 2 ਦਿਨ ਲੰਘੇ, ਉਹਨੇ 2 ਦਿਨ ਮੈਨੂੰ ਟੌਂਟ ਵੀ ਨਹੀਂ ਮਾਰਿਆ ਕੋਈ ਵੀ, ਬਸ ਹੱਸੀ ਜਾਵੇ ਮੇਰੇ ਵੱਲ, ਤੇਰੇ ਡੈਡੀ ਦਾ ਕੀ ਹੋਵਾ ਹੱਸੀ ਜਾਵੇ ਜੀ, ਵੀ ਜੇ ਤੇਰੇ ਡੈਡੀ ਨੂੰ ਆਇਆ ਵੀ ਇਸ ਕੀ ਕਟਾਈ ਕਰਨੀ ਰਮਾਂਡਾ ਤਾਰਨਾ, ਤਾਂ ਉਹ ਆਪਣਾ ਤੁਹਾਨੂੰ ਕੁੱਟ ਲੇਗਾ, ਉਹ ਬਾਤ ਮੈਂ ਖਤਮ ਕਰ ਦੇਗਾ, ਵੀ ਜੇ ਇਹਨੂੰ ਪਤਾ ਵੀ ਉਹ ਬਾਤ ਮੈਂ ਖਿੱਚ ਨਹੀਂ ਸਕਦਾ ਵੀ ਤਾਨੇ ਨਹੀਂ ਮਾਰ ਸਕਦਾ, ਜੇ ਇਸ ਨੂੰ ਕਹੀਂ ਪਤਾ ਲੱਗੇ ਵੀ ਉਹ ਮੈਂ ਬਾਤ ਫੜ ਸਕਦਾ, ਵੀ ਜੇ ਮੈਨੂੰ ਲੰਬਾ ਖਿੱਚਦੇ ਨੇ ਉਹਨੂੰ ਲੰਬਾ ਖਿੱਚਿਆ, ਜੇ ਮੰਨ ਲੈ ਵੀ ਤਾਂ ਐਫਡੀ ਹੈ, ਰੋ ਰੂ ਕਾ ਰੋ ਪਿੱਟ ਕਾ ਵੀ ਮੈਂ ਜਿੰਮ ਲੱਗਣਾ, ਮੈਨੂੰ 1000 ਰੁਪਏ ਦੇ ਦੇ, ਹੈ ਵੀ ਤਾਂ ਜਿੰਮ ਮੈਂ ਲੱਗਿਆ, ਫਿਰ ਉਸਕੇ ਬਾਅਦ ਆਪਣਾ ਜੇ ਘਰਾਂ ਕੰਮ ਲੱਗਿਆ, ਫਿਰ ਸਭ ਤੋਂ ਪਹਿਲਾਂ ਤੁਹਾਨੂੰ ਲਵਾਂਗਾ ਕੰਮ ਪਾ ਵੀ ਉਹ ਇੰਟਾ ਉੱਪਰ ਕੋਠੇ 'ਤੇ ਚੜਾ ਫਿਰ ਤੁਹਾਨੂੰ ਕਹਿ ਦਈਏ ਵੀ ਨਹੀਂ ਜਿਹੜੀ ਮੈਂ ਥੱਕ ਗਿਆ, ਜਿੰਮ ਵਾਲੇ ਪੈਸੇ 500 ਹੋਰ ਲੈ ਜਾਂਦਾ ਜ਼ਿਆਦਾ ਯਾਰ, ਮੈਂ ਨਾ ਮੈਂ ਕਦੇ ਲੱਗਿਆ ਵੀ ਨਹੀਂ, ਮੈਂ ਨਾ ਕਹਿ ਰਿਹਾ ਜਦੋਂ ਨਵਾਂ ਨਵਾਂ ਹਰੇਕ ਨੂੰ ਭੂਤ ਚੜਦਾ 11ਵੀਂ 12ਵੀਂ 'ਚ ਵੀ ਜਿੰਮ ਲੱਗਣਾ, ਮੈਂ ਉਹਨੂੰ ਕਹਿ ਬੈਠਿਆ, ਮੈਂ ਕਿਹਾ ਜੀ ਵੀ 500 ਰੁਪਇਆ ਦੇ ਦਿਓ, ਕਹਿੰਦਾ ਕੀ ਕਰਨਾ, ਮੈਂ ਜਿੰਮ ਲੱਗਣਾ, ਬਸ ਉਹ ਮੇਰੀ ਜ਼ਿੰਦਗੀ ਦੀ ਪਹਿਲੀ ਅਤੇ ਆਖਰੀ ਗਲਤੀ ਸੀ ਵੀ ਮੈਂ ਜਿੰਮ ਦਾ ਨਾਮ ਲੈਤਾ ਉਹਦੇ ਸਾਹਮਣੇ, ਜਿੰਮ ਨਹੀਂ ਮੈਂ ਤਾਂ ਜਿੰਮਾਂ ਲੱਗਿਆ ਤਾ ਆਪਣੇ ਦਾਦੇ ਵਾਲੇ ਮੰਨੇ, ਜਿਹੜੇ 1000-1500 ਰੁਪਏ ਲਈ ਤੇ ਜਿੰਮ ਵਾਲੇ, ਮੇਰੇ ਦਾਦੇ ਨੇ ਆਈ ਥਿੰਕ 50-60 ਹਜ਼ਾਰ ਰੁਪਏ ਬਣਾਏ ਹੋਣਗੇ, ਕਿਉਂਕਿ ਜਦ ਮੈਂ 3-4 ਮਹੀਨੇ ਜਿੰਮ ਦਿਹਾੜੀਆਂ ਲਵਾਈਆਂ ਬਾਈ, ਮੇਰੇ ਦਾਦੇ ਨੇ ਜੇਕਰ ਕੰਮ ਲੱਗ ਰਿਹਾ ਨਾ ਵੀ ਜੇ ਮੰਨ ਲਏ 3 ਉਹਨਾਂ ਦਾ ਦਿਹਾੜੀ ਵਾਲਾ ਦਿਹਾੜੀਦਾਰ ਦਾ ਕੰਮ ਆ, ਮੇਰੇ ਦਾਦੇ ਨੇ 2 ਰੱਖਣੇ ਆ, ਇੱਕ ਮੈਨੂੰ ਲਾਣਾ ਗਿਆ ਲਵਾਂ ਵੀ ਬਈ ਤੂੰ ਜਿੰਮ ਕੇ ਤੈਨੂੰ ਮੈਂ 1500 ਰੁਪਏ ਦੀਏ ਤੇ ਵੀ ਤੇਰੇ ਡੋਲੇ ਬਣੇ ਹੋਏ ਆ, ਉਹਨਾਂ ਦਿਹਾੜੀ ਕਰ ਪੈਰ 'ਚ 50-60 ਹਜ਼ਾਰ ਰੁਪਏ। ਸਾਡੇ ਨਾ ਇੱਕ ਨਾ ਕਿਚਨ ਗਾਰਡਨ ਹੈ ਮਤਲਬ ਪਿੱਛੇ ਜਿਹੜਾ, ਜਦੋਂ ਤੁਸੀਂ ਆਏ ਸੀ ਉਦੋਂ ਪਿੱਛੇ ਜਿਹੜਾ ਇਧਰਲੀ ਸਾਈਡ ਬਾਗਲ ਜਿਹਾ ਕੀਤਾ ਹੋਇਆ ਉਹਦਾ ਤਾਰਾਂ ਜੀਆਂ ਦਾ, ਉਹਦੇ ਵਿੱਚ ਜਿਹੜਾ ਉਹ ਕਿਚਨ ਗਾਰਡਨ ਹੈ, ਮਤਲਬ ਉਹ ਨਾ ਟਰੈਕਟਰ ਨਾਲ ਨਹੀਂ ਵਾਹਿਆ ਜਾਂਦਾ, ਉਹਨੂੰ ਕਹੀ ਨਾਲ ਹੀ ਪੱਟਣਾ ਪੈਂਦਾ। ਆਹੋ ਪਹਿਲਾਂ ਚਲੋ ਰਲ ਮਿਲ ਕੇ ਪੱਟ ਲੈਂਦੇ ਸੀ ਨਾ ਵੀ ਇੱਕ ਕੈਰਾ ਮੈਂ ਪੱਟ ਦਊ, ਕੇਰਾ ਬਈ ਸਰਦਾਰ ਤਾਂ ਖੜ ਗਿਆ ਲੱਕ ਦੇ ਉੱਤਰ ਕੇ ਕਹਿੰਦਾ ਪੱਟ ਓਏ, ਮੈਂ ਇੱਕ ਕੈਰਾ ਪੱਟਿਆ ਜ਼ੋਰ ਜਿਹਾ ਮਾਰ ਕੇ, ਦੂਜਾ ਪੱਟਤਾ, ਤੀਜਾ ਪੱਟਤਾ, ਚੌਥੇ ਨੂੰ ਤਾਂ ਮੇਰੀ ਤਾਂ ਨਾ ਹੋ ਗਈ ਵੀ ਬਸ ਹੁਣ ਤਾਂ ਖਤਮ ਹੋ ਗਿਆ, ਮੈਂ ਏਡਾ ਕਿੱਡਾ ਕੁ ਭੀਮ ਸੈਨ ਆ, ਮੈਨੂੰ ਕਹਿੰਦਾ ਪੱਟ, ਮੈਂ ਕਿਹਾ ਬਈ ਤਰਸ ਖਾ ਕੁਛ ਸਰਦਾਰਾ ਕੀ ਕਰੀ ਜਾਂਦਾ ਵੀ ਜਵਾਕ ਆ ਮੈਂ, ਕੋਈ ਐਂ ਥੋੜੀ ਜਿੰਮ ਮੈਂ ਲੱਗ ਜਾ, ਫਿਰ ਜਿੰਮ ਮੈਂ ਲੱਗ ਜਾ, ਜਾ ਆਹ ਜਿੰਮ ਇੱਥੇ ਫੜ ਕੇ ਕਹੀ ਨੂੰ ਭਜਾਉਂਦੀ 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 ਹੈ, ਕਹਿੰਦਾ ਇਹਦੇ ਉੱਪਰ ਲਿਖਾ ਕੇ ਲੈ ਕੇ ਆਉਣਾ ਜਿੰਮ। ਮੈਂ ਇੱਕ ਆਪਣੇ ਘਰ ਦੇ ਆਪਾਂ ਨੂੰ ਇੱਕ ਹੋਰ ਚੀਜ਼ ਦੱਸਦੀ ਵੀ ਜਿਵੇਂ ਤੁਹਾਡੇ ਘਰੇ ਮੋਟਰਸਾਈਕਲ ਕਾਰ ਹੈਗੀ ਹੈ ਵੀ ਜੇ ਕੋਈ ਮੰਗਣ ਆਇਆ ਅਸੀਂ ਕਹਿ ਦੋ ਤੇਲ ਨਹੀਂ ਹੈਗਾ, ਤੇਲ ਨਹੀਂ ਹੈ, ਉਹ ਤਾਂ ਬਾਈ ਡਿਫਾਲਟ ਝੂਠ ਹੁੰਦਾ ਤੁਹਾਡਾ। ਮੇਰੇ ਘਰ ਦੇ ਮੈਨੂੰ ਕਿਹਾ ਤਾ ਵੀ ਜੇ ਤੇਰੇ ਡੈਡੀ ਕੋਈ ਮੋਟਰਸਾਈਕਲ ਮੰਗਣਾ ਵਾ ਨਹੀਂ, ਉਹ ਕਹਿੰਦੇ ਵੀ ਤੇਰੇ ਡੈਡੀ ਚਾਬੀ ਆਪਣੀ ਗੈਲ ਲੈ ਗਿਆ ਮੇਰੇ ਘਰ ਦੀ ਵੀ ਅਸੀਂ ਕਰ ਦਿੰਦੀ ਵੀ ਉਹ ਆਪਾਂ ਜਦੋਂ ਆਪਾਂ ਨੂੰ ਲੋੜ ਹੁੰਦੀ ਉਹ ਵੀ ਨਹੀਂ ਮੋਟਰਸਾਈਕਲ ਦਿੰਦੇ, ਵੀ ਫਿਰ ਅਸੀਂ ਕਹਿ ਦਿਆ ਕਰ ਵੀ ਤੇਲ ਨਹੀਂ ਹੈਗਾ ਮੋਟਰਸਾਈਕਲ ਵੀ ਚਾਬੀ ਮੇਰਾ ਡੈਡੀ ਲੈ ਗਿਆ ਨਾਲ। ਉਹ ਇਸ ਤੇ ਯਾਦ ਆਇਆ ਕੰਮ ਤੇ ਭੈਣ ਜੋ ਜਦੋਂ ਆਪਣੇ ਮਾਰੇ ਘਰ ਕੰਮ ਲੱਗ ਰਿਹਾ ਤਾ ਨਾ ਸਾਰੇ ਘਰ ਕੀ ਨਿਊ ਆ ਮੈਂ ਪੜੀਆਂ ਵੀ ਮੈਂ ਜਿਹੜਾ 500 ਗਜ ਕਮਰਾ ਘਰ ਆ ਵੀ ਸਾਰੇ ਘਰ ਕੀ ਨਿਊ ਆਰ ਨਿਊ ਆ ਪਾੜਨੇ ਮੈਨੂੰ ਤੇਰੀ ਬੱਖੀ ਖੜ ਜਾਏਗੀ ਤੇਰੀ ਕਮਰ ਟੁੱਟ
टूट जाएगी तो खत्म हो जाएगा तेरी सारी, उसका शरीर का जोर लगा। अरे मेरा दादा पास खड़ा देखी जरा, मैं घंटे ते ले अपना कर रहा काम, फिर मेरे दादा ने पता क्या कहना, सिर्फ क्या कहना, डेढ़ घंटा लगातार काम करने के बाद कसी हाथ मत लेगा इस तरह, दम मार ले थोड़ा साहिब। सबूत दिखा यार, किसी बंदे तो कहा दे तू कम करदा सीगा भी, या कोई तेरा यार दोस्त हो भी हां भी तेरा डैडी बहुत कम करदा सीगा, साडे पिंड मां दस दे मैनू डैडी दी उमर ਤੇਰੇ ਬਾਪੇ ਨੇ ਇੱਕ ਵੀ ਡੱਕਾ ਨਹੀਂ ਦੌੜਿਆ ਸਾਰੀ ਉਮਰ, ਕਹਿੰਦਾ ਇਹਨੂੰ ਟਾਈਮ ਦੇ ਨਾਲ ਹੀ ਨੌਕਰੀ ਮਿਲ ਗਈ, ਇਹ ਬਸ ਕਹਿੰਦਾ ਉੱਥੇ ਪਾ ਗਿਆ ਸੀ ਸਵੇਰੀ ਕੱਪੜੇ ਪਾ ਕੇ, ਇਹਨੇ ਖੇਤਾਂ ਖੁੱਤਾਂ 'ਚ ਕੋਈ ਕੰਮ ਕੁੰਮ ਨਹੀਂ ਕਰਿਆ, ਮੇਰਾ ਡੈਡੀ ਤੋਂ ਮੇਰੇ ਪਾਸੇ ਲੇਗਾ ਦਮ ਮਾਰ ਲੈ ਥੋੜਾ ਸਾ, ਮਹਾਂ ਪੰਜ ਮਿੰਟ ਮੈਨੂੰ ਬਿਠਾਗਾ, ਦੋ ਕਸੀਆਂ ਮਾਰਗਾ, ਫਿਰ ਉਸਕੇ ਬਾਅਦ ਅੰਦਰ ਇਹ ਬਹਾਨਾ ਹੀ ਇਤਨਾ ਬਹਾਨੇ ਲਾਣੇ ਆਵਾਂ ਨਾ ਇਸਨੂੰ, ਫਿਰ ਮੈਂ ਮਿਸਤਰੀ ਜੋਗੀ ਚਾਹ ਗਿਆ ਹਾਂ, ਮਿਸਤਰੀ ਜੋਗੀ ਚਾਹ ਗਏ ਹੋ ਯਾਰ, ਉਹ ਤਾਂ ਫੋਨ ਤੇ ਵੀ ਹੋ ਜਾਂਦੀ ਹੈ, ਕਹਿਆ ਚਾਹ ਤਾਂ ਮੈਂ ਮਿਸਤਰੀ ਜੋਗੀ ਚਾਹ ਲਿਆਉਂ, ਫਿਰ ਜੇ ਤੁਹਾਨੂੰ ਪੂਰੀ ਦੁਪਹਿਰਾ ਕੰਮ ਕਰਾ ਲਿਆ, ਫਿਰ ਉਸਕੇ ਬਾਅਦ ਸਾਰਾ ਰਿਵਾਰਡ ਪਤਾ ਗਿਆ, ਇੱਕ ਸਮੋਸਾ ਔਰ ਇੱਕ ਘਟੀਆ ਜੀ ਕੋਲਡ ਡਰਿੰਕ ਦੀ ਬੋਤਲ, ਵੀ ਨਹੀਂ ਉਹ ਪਲਾਦੇ ਸਾਲੇ ਲਗੇ ਰਹਿ ਗਏ ਡੰਗਰਾਂ ਵਾਂਗੂ। ਮੇਰੇ ਡੈਡੀ ਨੇ ਨਾ ਉਹ ਮੰਨ ਲੈ ਵੀ ਕੋਈ ਜ਼ੋਰ ਜ਼ੋਰ ਵਾਲਾ ਕੰਮ ਆ ਹੁਣ ਖੇਤ 'ਚ, ਹਾਂ ਪਹਿਲਾਂ ਉਹ ਭੈਣ ਚੋ ਛਾ ਕਰ ਲਿਆ ਵੀ ਮੰਨ ਲਿਆ ਨਾ, ਇੱਕ ਨਾ ਜਦੋਂ ਆਲੂ ਲਾਉਂਦੇ ਆ ਨਾ ਬਾਅਦ 'ਚ ਉਹਦੀਆਂ ਖਾਲਾਂ ਸਵਾਰਨੀਆਂ ਪੈਂਦੀਆਂ ਨੇ, ਵੀ ਥੋੜ੍ਹੀ ਥੋੜ੍ਹੀ ਉਹ ਕਰਕੇ ਵੀ ਪਾਣੀ ਸਹੀ ਤਰੀਕੇ ਨਾਲ ਉਹਨਾਂ ਨੂੰ ਲੱਗ ਜੇ, ਵੀ ਪਿੱਛੋਂ ਖੋਲਣੀਆਂ ਪੈਂਦੀਆਂ ਨੇ ਅਤੇ ਮੂਹਰੋਂ। ਚਲੋ ਉਹ ਮੈਨੂੰ ਕਹਿ ਕੇ ਉਹਨੇ ਵੀ ਆ ਖਾਲਾਂ ਸਵਾਰਨੀਆਂ ਨੇ, ਮਾਂ ਜੀ ਕੋਈ ਨਹੀਂ ਸਵਾਰ ਦਿੰਦੇ। ਚਲ ਮੈਂ ਜੇ ਲੱਗਿਆ ਆਪ ਨਾ ਉਹ ਖੁਰਪਾ ਲੈ ਕੇ ਕਿਸੇ ਉਹਦੇ 'ਚ ਬਹਿ ਜੂ ਗਡਾਈ ਕਰਨ, ਮੰਨ ਲਾ ਵੀ ਗੋਭੀ 'ਚ ਬਹਿ ਗਿਆ ਗਹਿਰਾਈ ਵਾਲਾ ਕੰਮ ਕਰਨ ਬਹਿ ਗਿਆ, ਹਾਂ ਅਤੇ ਜੇ ਮੈਂ ਉਹਨੂੰ ਕਹਿ ਦੂੰ ਨਾ ਮੋਤੀ ਪਰੋਰੇ ਜਣੋ, ਜੇ ਮੈਂ ਕਹਿ ਦੂੰ ਵੀ ਯਾਰ ਵੀ ਕੱਲ੍ਹ ਨੂੰ ਪਾਣੀ ਲਾਉਣਾ ਵੀ ਕਰਵਾ ਦਿਉ ਥੋੜ੍ਹੀਆਂ ਜਿਹੀਆਂ ਵੀ ਧੁੱਪਾਂ ਹੋ ਰਹੀ ਉੱਪਰ, ਹਾਂ ਆ ਛਡਵਾ ਦੇ ਮੇਰਾ ਕੰਮ ਮੈਂ ਵਿਹਲਾ ਏ, ਤੇਰੇ ਤੇ ਹਾਵੀ ਹੋ ਜੂ, ਤੈਨੂੰ ਸਪੇਸ ਹੀ ਨਹੀਂ ਦਊ ਬੋਲਣ ਦੀ। ਮੈਂ ਮੈਂ ਕਿਹਾ ਵੀ ਉਹ ਗਡਾਈ ਤਾਂ ਫਿਰ ਬਾਅਦ 'ਚ ਵੀ ਹੁੰਦੀ ਰਹੂ, ਵੀ ਉਹ 'ਚ ਕੀ ਆ ਯਾਰ, ਵੀ ਇਹ ਕੱਲ ਨੂੰ ਪਾਣੀ ਲਾਉਣਾ ਜੇ ਨਾ ਲਾਏ ਵੀ ਗਲ ਜਾਣਗੇ ਵਿੱਚ ਹੀ ਇਹ, ਵੀ ਤੂੰ ਵੀ ਥੋੜ੍ਹੇ ਆਹ ਠੀਕ ਕਰਵਾ ਦਿਓ ਮੇਰੇ ਨਾਲ, ਮੇਰੇ ਨਾ ਨਾ ਮੈਂ ਮਤਲਬ ਆਪਣਾ ਕੰਮ ਛੱਡ ਦਵਾਂ, ਹੈ ਆਪਣਾ ਕੰਮ ਮਤਲਬ ਛੱਡ ਕੇ ਤੇਰੇ ਨਾਲ ਲੱਗ ਜਾਵਾਂ ਮੈਂ, 5% ਕੰਮ ਆ ਵੀ ਮੈਂ ਉਹ ਛੱਡ ਦਵਾਂ, ਤੇਰੇ 95% ਕੰਮ ਆ ਲਗਾ ਮੈਂ, ਕਹਿੰਦਾ ਮੈਂ ਕਿਉਂ ਤੇਰੇ ਨਾਲ ਲੱਗਾ ਬਾਈ, ਤਾਂ ਠੀਕ ਹੈ ਫਿਰ ਤੇਰਾ ਕੰਮ, ਮੈਂ ਕਹਿੰਦਾ ਆਪਣਾ ਆਪ ਕਰੋ, ਹਾਂ ਕਰੋ ਫਿਰ, ਮੈਂ ਕਿਹਾ ਮੇਰਾ ਕੰਮ ਦਾ ਕੀ ਮਤਲਬ ਹੈ, ਤੂੰ ਹੁਣ ਤਾਂ ਮੇਰੀਆਂ ਮਿੰਨਤਾਂ ਕਰਦਾ ਸੀ ਵੀ ਮੜੀਆਂ ਜਾਂ ਖਾਣਾ ਠੀਕ ਕਰਦੇ ਕੱਲ ਨੂੰ ਪਾਣੀ ਲਾਉਣਾ, ਮੇਰੇ ਡੈਡੀ ਦਾ ਇਤਨਾ ਉਹ ਆ ਨਾ ਮਤਲਬ ਕੰਮ, ਅਤੇ ਉਹਨੂੰ ਇਤਨਾ ਸਮਾਰਟ ਆ ਨਾ ਉਹ ਕੰਮ ਕਰਾਉਣੇ ਵਾ, ਜਿਹੜਾ ਸਭ ਤੋਂ ਔਖਾ ਕੰਮ ਵਾ ਵੀ ਜੇ ਇੱਕ ਤਸਲੇਗਾ ਮਸਾਲਾ ਬਣਾਉਣਾ, ਵੀ ਚਣਾਈ ਹੋਣੀ ਆ ਵੀ ਮਸਾਲਾ ਬਣਾ ਦੇ, ਮਸਾਲਾ ਤੈਨੇ ਬਣਾ ਦਿਆ ਪਹਿਲਾਂ 5 ਵਾਰ ਇੱਧਰ ਨੂੰ ਕੱਟ ਉੱਧਰ ਨੂੰ ਕੱਟ, ਜਮੀ ਮਰ ਜਾਗਾ ਤਾਂ, ਫਿਰ ਉਸਕੇ ਬਾਅਦ ਉਹ ਵਿੱਚ ਮੈਂ ਗੋਲਾ ਸਾ ਬਣਾ ਕੇ ਜਿਹੜਾ ਪ੍ਰੋਸੈਸ ਆ ਵੀ ਪਾਣੀ ਪਾਣੇ ਵਾਲਾ, ਫਿਰ ਜਦ ਮੈਂ ਉਹ ਆ ਵੀ ਇਸਮੇ ਥੋੜ੍ਹਾ ਸਾ ਫਨ ਹੋਵਾ ਵੀ ਇਸ ਤਰ੍ਹਾਂ ਹੌਲੀ ਹੌਲੀ ਪਾਸੇ ਨੂੰ ਲਾ ਕੇ, ਫਿਰ ਉਹ ਜਦ ਸੋਖ ਲਏਗਾ ਪਾਣੀ ਫਿਰ ਉਸਨੂੰ ਆਪਣਾ ਮਸਾਲਾ ਬਣ ਜਾਊ, ਬੰਦ ਕਰਦੇ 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 ਕਰ ਦੋ, ਉਸ ਸਿਚੁਏਸ਼ਨ ਵਿੱਚ ਤੇਰੇ ਡੈਡੀ ਨੇ ਆ ਜਾਣਾ ਟੇਕ ਓਵਰ ਕਰ ਲਈ ਸਿਚੁਏਸ਼ਨ, ਵੀ ਪਰ ਤੈਨੂੰ ਪਤਾ ਮੇਰੇ ਯਾਰ ਯੋ ਜੇ ਨੱਕਾ ਟੁੱਟ ਗਿਆ ਸਾਰਾ ਖਰਾਬ ਹੋ ਜਾਏਗਾ, ਪਾਣੀ ਗਿਰ ਆਪ ਆ ਗਿਆ ਇਸ ਤਰ੍ਹਾਂ ਹੌਲੀ ਹੌਲੀ ਵੀ ਕ੍ਰੈਡਿਟ ਲੈਣਾ, ਕ੍ਰੈਡਿਟ ਲੈ ਲੈਣਾ ਵੀ ਲਗੋ ਫਿਰ ਜਦੋਂ ਕੰਮ ਕਰਦੇ ਬਾਅਦ ਚ ਲੈ ਪੜ ਹੁਣ ਖਾਸ ਕੰਮ ਕਰਾ ਲਿਆ ਵੀ ਹੁਣ ਮੈਂ ਉਹਦੇ ਪਰ ਲੋਟ ਨੀ ਆਉਣਾ, ਫਿਰ ਅਗਲੇ ਦਿਨ ਪਤਾ ਉਹਨੇ ਕਿਆ ਡਾਇਲੋਗ ਮਾਰਨਾ, ਯਾਰ ਮੇਰੇ ਯਾਰ ਜ਼ਰੂਰੀ ਨੀ ਹੁੰਦਾ ਵੀ ਸਾਰਾ ਇੱਕੋ ਵਾਰੀ ਮੈਂ ਕਰਨਾ, ਤੂੰ ਕਿਹੜਾ ਉਰੇ ਮਜ਼ਦੂਰ ਆ ਪੈਸਿਆਂ, ਜਿੰਨਾ ਕੁ ਜੀ ਕਰਦਾ ਉਨਾ ਕੁ ਕਰ ਲੋ, ਫਿਰ ਪਹਿਲੇ ਦਿਨ ਤਾਂ ਉਹ ਐਨ ਗਾਲਾਂ ਗੁਲਾਂ ਕੱਢ ਕੇ ਵੀ ਮੈਂ ਆਪਣਾ ਕੰਮ ਛੱਡ ਕੇ ਤੇਰੇ ਨਾਲ ਲੱਗਾ ਆਪਣਾ ਘਰ, ਸਾਰੀਆਂ ਬੰਦੀਆਂ ਤਾਂ ਸਵਾਰਤੀਆਂ, ਦੂਜੇ ਦਿਨ ਛੱਡਣਾ ਪਾਣੀ, ਫਿਰ ਉਹ ਕਹਿ ਕੇ ਫਿਰ ਨਾ ਇੰਨੀ ਚਲਾਕੀ ਨਾਲ ਮੈਨੂੰ ਕਹਿ ਕੇ ਵੀ ਜਿੰਨਾ ਲੱਗਿਆ ਉਨਾ ਲਾ ਦੀ ਵੀ ਫੇਰ ਲਾ ਕੇ ਦੇਖੀ ਜਾਊਗੀ, ਯਾਰ ਕੇਰਾਂ ਤਾਂ ਛੱਡ ਲਿਆ ਪਾਣੀ, ਅੱਧੀਆਂ ਫਰਨੀਆਂ ਲੱਗ ਗਿਆ, ਫਿਰ ਤਾਂ ਕਿਹਾ ਵੀ ਹੁਣ ਤਾਂ ਮੈਂ ਜਾਣਾ ਉਹਦੇ ਜਿੱਦੀਆਂ ਨੂੰ ਲਾ ਦਿਆ, ਪਰ ਅੱਧੀਆਂ ਮੇਰੇ ਯਾਰ ਗੜ ਜਾਂਗੇ ਪਿੱਛੇ ਵਾਲੀਆਂ, ਦੋ ਪਤਾ ਹੋ ਜਾਂਦਾ ਖੇਤ, ਐ ਨਾ ਕਰ ਹੁਣ ਛੱਡਿਆ ਵਾ ਲਾ ਕੇ ਪਾਸਾ ਕਰ ਯਾਰ ਮੇਰੇ ਯਾਰ ਕੁਛ ਨੀ ਹੁੰਦਾ, ਮੇਰੇ ਡੈਡੀ ਦਾ ਇਸ ਤਰ੍ਹਾਂ ਸਾਰਾ ਕੰਮ ਕਰਾਉਣੇ ਕਾ ਹੋਆ, ਜਦ ਆਪਣਾ 5 ਵਜੇ ਮਿਸਤਰੀ ਨੇ ਸਾਰਾ ਕੁਛ ਰੱਖ ਦਿਆ ਆਪਣਾ, ਜੇ ਮਤਲਬ ਉਹ ਵੀ ਬਾਹਰ ਕੁਛ ਰੇਤਾ ਰੁਤਾ ਬਚ ਗਿਆ, ਉਸਕਾ ਟਰਾਲੀ ਮੰਗਵਾਈ ਸੀ ਵੀ ਇਹਨੂੰ ਬੋਰੀਆਂ ਭਰ ਦੇ, ਮੇਰੇ ਡੈਡੀ ਨੇ ਕਿਹਾ ਗਿਆ ਵੀ ਜੇ 7-8 ਬੋਰੀਆਂ ਨਾ ਵੀ ਮੈਨੂੰ ਆਪਣਾ ਸਾਂਝ ਹੋ ਗਈ ਖੇਲਣ ਵਾਸਤੇ ਵੀ ਜਾਣਾ ਬਾਹਰ, ਵੀ ਥੋੜ੍ਹੀ ਮਟਰ ਗਸਤੀ ਕਰਨੀ ਬਾਹਰ ਘੁੰਮਣ ਫਿਰਨ ਜਾਣਾ ਯਾਰ ਦੋਸਤਾਂ ਗੇਲ, ਉਹਨੇ ਨਿਊ ਕਹਿਣਾ ਵੀ ਆਪਣਾ ਚੱਲ ਨਿਊ ਕਰਦਾ ਵੀ 2-3 ਬੋਰੀਆਂ ਭਰ ਜਾ ਵੀ ਬਾਕੀ ਫਿਰ ਮੈਂ ਕਰ ਲਊਗਾ ਕੋਈ ਚੱਕਰ ਨਹੀਂ,
ਆਪਣਾ ਅੱਧਾ ਘੰਟਾ ਲਗਾ ਤਿੰਨ ਦੋ ਤਿੰਨ ਬੋਰੀਆਂ ਭਰਨੇ ਵਾ ਮੈਂ ਆਪਣਾ ਦੋ ਤਿੰਨ ਬੋਰੀਆਂ ਭਰਦੀ ਮੇਰੇ ਪਾਸ ਖੜਿਆ ਵਾ ਅਸੀਂ ਯਾਨ ਭਰਵਾਰਿਆ ਫਿਰ ਉਸਕੇ ਬਾਅਦ ਉਸਨੇ ਕਹਿ ਦੇਣਾ ਮੈਂ ਨਹੀਂ ਉਹ ਕਰੂੰ ਫਿਰ ਮੰਨੇ ਉਹ ਦੁੱਧ ਵਾਲੇ ਨਾ ਬਿੱਲ ਵੀ ਬਣਾਉਣੇ ਆ ਉਹਨਕੇ ਉਹ ਵੀ ਲਿਖਣੇ ਬਿੱਲ ਵੀ ਕਿਸੇ ਨੇ ਕਿਤਨਾ ਦੁੱਧ ਲਈਏ ਕਿਸੇ ਨੇ ਕਿਤਨਾ ਫਿਰ ਮੇਰੇ ਯਾਰ ਕੱਲ੍ਹ ਨੂੰ ਜੋੜ ਕਰ ਦੇਣੇ ਆ ਨਾ ਨਹੀਂ ਉਹ ਕਰ ਤਿੰਨ ਹੋਰ ਰਹਿ ਗਈ ਤੋਂ ਹੀ ਭਰਦੇ ਇੱਕ ਵਾਰੀ ਨਾ ਬਈ ਮੇਰੇ ਨੂੰ ਭਰਦੇ ਰਹੋ ਸਾਰਾ ਰਾਤ ਲੱਗ ਜਾ ਉਹਨੂੰ ਯਾਰ ਸਾਡੇ ਨਾਲ ਹੀ ਚੰਦੋ ਪਿੰਡ ਹੈ ਉੱਥੋਂ ਨਾ ਰੇਤਾ ਭਰਿਆ ਜਾਂਦਾ ਵੀ ਅਸੀਂ ਵੀ ਜੇ ਕਿਸੇ ਦਾ ਘਰ ਘੁਰ ਬਣਦਾ ਤਾਂ ਤੁਸੀਂ ਆਪਦੇ ਘਰ ਜੋਗਾ ਲਿਜਾ ਸਕਦੇ ਹੋ ਵੀ ਨਦੀ ਲੰਘਦੀ ਸੀ ਉਹ ਹੁਣ ਬੰਦ ਹੋ ਗਈ ਤੇ ਉੱਥੋਂ ਲਿਜਾ ਸਕਦੇ ਸਾਡੇ ਪਿੰਡ ਨਿਕਲਣਾ ਸੀ ਨਗਰ ਕੀਰਤਨ ਸਾਨੂੰ ਨਾ ਬੜਾ ਚਾਅ ਹੁੰਦਾ ਸੀ ਵੀ ਨਗਰ ਕੀਰਤਨ ਜਾਵਾਂਗੇ ਵੀ ਟਰੈਕਟਰ ਪਰ ਡੈਕ ਲਾ ਕੇ ਕਰਾ ਕੇ ਜਾਵਾਂਗੇ ਮੇਰੇ ਬੁੜੇ ਨੂੰ ਪਤਾ ਲੱਗ ਗਿਆ ਵੀ ਕੱਲ੍ਹ ਨੂੰ ਨਗਰ ਕੀਰਤਨ ਵਾਸਤੇ ਤਿਆਰੀ ਹੋ ਰਹੀ ਆ ਵੀ ਕੁੜਤਾ ਪਜਾਮਾ ਪ੍ਰੈਸ ਕਰ ਲਿਆ ਕੱਲ੍ਹ ਦੇਖਿਆ ਵੀ ਹਾਊ ਟੂ ਰੂਇਨ ਦਾ ਪਲੈਨ ਗੂਗਲ ਤੇ ਦੇਖਿਆ ਫਿਰ ਮੈਨੂੰ ਉਹ ਗੱਲ ਸੁਣ ਯਾਰ ਆਪਣੇ ਘਰੇ ਚੱਲਦਾ ਕੰਮ ਵੀ ਰੇਤਾ ਲੈ ਕੇ ਆਉਣਾ ਯਾਰ ਕੱਲ੍ਹ ਨੂੰ ਤਾਂ ਵੀ ਨਗਰ ਕੀਰਤਨ ਹੈ ਵੀ ਨਗਰ ਕੀਰਤਨ ਮੇਰੇ ਯਾਰ 12 ਵਜੇ ਨਿਕਲਦਾ 12 ਵਜੇ ਪਿੰਡ ਪਰ ਗੇੜਾ ਦੇ ਰਿਹਾ ਹੁੰਦਾ ਜੀ ਤਾਂ ਹੌਲੀ ਹੌਲੀ ਜਾਣਾ ਕੋਈ ਚੱਕਰ ਨੀ ਆਪਾਂ ਪਹਿਲਾਂ ਟਰਾਲੀ ਭਰ ਲਾਂਗੇ ਫੇਰ ਵਗ ਜੀ ਤੂੰ ਬਈ ਚੱਲ ਅਸੀਂ 8 ਵਜੇ ਲੰਘ ਗਏ ਟਰਾਲੀ ਭਰਨ ਮੈਨੂੰ ਸੀ ਵੀ ਬਈਆ ਬੁਈਆ ਵੀ ਲੈ ਜੂ ਇਹ ਹੋਰ ਬਈ ਉਹਦਾ ਇੱਕ ਮੈਂ ਇੱਕ ਮੇਰੇ ਚਾਚੇ ਦਾ ਮੁੰਡਾ ਪਰ ਉਹ ਕਹਿੰਦਾ ਟਰਾਲੀ ਸਾਢੇ 11 ਵਜੇ ਤੱਕ ਟਰਾਲੀ ਭਰਤੀ ਮੇਰੇ ਯਾਰ ਪੂਰਾ ਜ਼ੋਰ ਮਾਰਿਆ ਮੈਂ ਤੇ ਮੈਂ ਆਪਣੇ ਚਾਚੇ ਦੇ ਮੁੰਡੇ ਨੂੰ ਕਿਹਾ ਵੀ ਐਕਸਾਈਟਮੈਂਟ ਹਾਂ ਫਿਰ ਮੈਂ ਵੀ ਹੁਣ ਨਗਰ ਕੀਰਤਨ ਮੈਂ ਜਾਣਾ ਮੈਂ ਘਰਾਂ ਆਇਆ ਮੈਂ ਪਾਣੀ ਪੂਣੀ ਪੀਆ ਮੈਂ ਚੱਲ ਥੋੜਾ ਸਾ ਆਰਾਮ ਕਰ ਲਏ ਵੀ ਫਿਰ ਚਲਾਂਗੇ ਮੈਂ ਤਾਂ ਬੈਡੋ ਪੜਿਆ ਨੀਂਦ ਆ ਗਈ ਮੈਂ ਉੱਠਿਆ 4 ਵਜੇ ਖਤਮ ਮੈਂ ਕਿਹਾ ਨਗਰ ਕੀਰਤਨ ਤਾਂ ਕਹਿੰਦੇ ਵਾਪਸ ਆ ਗਿਆ ਜੀ ਨਗਰ ਕੀਰਤਨ ਬਾਏ ਬਾਏ ਜਦੋਂ ਤੈਨੂੰ ਕਿਤੇ ਕਾਲੀ ਹੁੰਦਾ ਡੈਡੀ ਤੈਨੂੰ ਕਿਤੇ ਲੈ ਜਾ ਜਾਣ ਕੇ ਠੀਕ ਹੈ ਫਿਰ ਉਹ ਜਦੋਂ ਤੂੰ ਕਹਿ ਦੇਗਾ ਵੀ ਜਿਹੜੀ ਮੈਂ ਤਾਂ ਜਾਣਾ ਸੀ ਕਿਉਂਕਿ ਓਬਵੀਅਸਲੀ ਤੂੰ ਉੱਪਰੀ ਤਾਂ ਕਹਿ ਨਹੀਂ ਸਕਦਾ ਹੈਗਾ ਫਿਰ ਉਹਦਾ ਮੂਹਰੋਂ ਪੈਸਿਵ ਅਗਰੈਸਿਵ ਵਾਲਾ ਜਵਾਬ ਜਾਂਦਾ ਉਹ ਚੂਚਾ ਕੰਮ ਕਰ ਰਿਹਾ ਕਿੱਧਰ ਪ੍ਰਧਾਨ ਮੰਤਰੀ ਲੱਗਿਆ ਤੂੰ ਮੇਰੇ ਡੈਡੀ ਨੇ ਨਾ ਇੰਨਾ ਮਤਲਬ ਉਹ ਉੱਚੀ ਜਿਹੀ ਬੋਲ ਕੇ ਨਾ ਪ੍ਰਭਾਵ ਪਾ ਦਿੰਦਾ ਸੀ ਆਹੋ ਲੋਕਾਂ ਦੇ ਕੰਮ ਕਰੀਓ ਭੈਣ ਚੋਦ ਆਪਣੇ ਘਰ ਦੇ ਨਾ ਕਰਿਓ ਮੈਂ ਫਿਰ ਸੋਚਿਆ ਕਰਾਂ ਵੀ ਮੈਂ ਲੋਕਾਂ ਦੇ ਕਿਹੜੇ ਕੰਮ ਕਰਤੇ ਆਪਣਾ ਕੰਮ ਕਰ ਜਾ ਰਿਹਾ ਸੀ ਮੈਂ ਤਾਂ ਉਹਦੇ ਨਾਲ ਮੈਂ ਮੰਨ ਲਾ ਜੇ ਕਹਿ ਤਾ ਵੀ ਮੈਂ ਤਾਂ ਬੰਟੀ ਨਾਲ ਜਾਣਾ ਖੈੜ ਲੋਕਾਂ ਦੇ ਕੰਮ ਦੀ ਭੈਣ ਬੈਟ ਬੋਲ ਕਾ ਵੀ ਕ੍ਰਿਕਟ ਇਹਨੇ ਖੇਲਣ ਜਾਣਾ ਔਰ ਮੈਂ ਮੇਨ ਪਲੇਅਰ ਹਾਂ ਵੀ ਮੇਰੇ ਬਿਨਾਂ ਮੈਚ ਨੇ ਜਿੱਤ ਨੀ ਪਾਣੇ ਗਿਆ ਔਰ ਮੈਂ ਜਲਦੀ ਜਲਦੀ ਕੰਮ ਨਾ ਬੇੜੂਆ ਵੀ ਡੈਡੀ ਮੈਂ ਦੁਪਹਿਰੇ ਕਹਿ ਕੇ ਰੱਖੂਗਾ ਵੀ ਡੈਡੀ ਮੈਂ ਸਾਂਝ ਨੂੰ 5 ਵਜੇ ਜਾਣਾ ਆਪਣਾ ਵੀ ਮੇਰੇ ਤੇ ਜਿਹੜਾ ਕੰਮ ਕਰਾਉਣਾ ਕਰਾ ਲੇ ਫਿਰ ਉਸਨੂੰ ਨਹੀਂ ਹੋਵਾ ਵੀ ਕੰਮ ਸਾਰਾ ਇਸੀ ਪਤੇ ਕਰਵਾਉਣਾ ਮੈਂ ਆਪਣਾ ਕਰ ਦਿਆ ਬਹੁਤ ਪੂਰੇ ਜ਼ੋਰ ਲਾ ਕੇ ਕੰਮ ਕਰ ਦਿਆ ਫਿਰ 5 ਵਜੇ ਕੇ ਬਾਅਦ ਜਦ ਮੇਰਾ ਦਾਦਾ ਬਾਹਰ ਨਹੀਂ ਡਿਗਾ ਆਪਣਾ ਦੇਖ ਰਿਹਾ ਹੋਵੇ ਕੰਮ ਠੀਕ ਠਾਕ ਸਾ ਹੋ ਗਿਆ ਔਰ ਮੇਰੇ ਡੈਡੀ ਨੂੰ ਪਤਾ ਵੀ ਉਹ ਜਾਣ ਲੱਗਣਾ ਫਿਰ ਜਦ ਮੇਰੀ ਉਰਾ ਢੂਹੀਆਂ ਤੜਵਾਉਂਦੇ ਰਹੋ ਮੈਂ ਕਾਤੇ ਘੰਟਾ ਉੱਪਰ ਚੜਾਵਾਂ ਹੈ ਵੀ ਇਤਨੀ ਜ਼ੋਰ ਕਾ ਬੋਲਦੇ ਵੀ ਦਾਦੇ ਨੇ ਸੁਣ ਜਾਣਾ ਫਿਰ ਜਹਾਂ ਤੇਰੇ ਦਾਦੇ ਨੂੰ ਸੁਣ ਗਿਆ ਫਿਰ ਯਾਰ ਦਾਦੇ ਗਿਲ ਕੌਣ ਇਤਨੀ ਆਰਗੂਮੈਂਟ ਕਰਾ ਫਿਰ ਆਕਾ ਪਾਸ ਵੀ ਬਸ ਫਿਰ ਪੜ੍ਹਾਈਆਂ ਵੀ ਕਿਆ ਹੀ ਕਰਨੀ ਆਪਣਾ ਆਰਾਮ ਤੇ ਬੈਟ ਬੱਲੇ ਖੇਲਣ ਲੱਗ ਜਾਣਾ ਤੇਜ਼ ਹੈ ਨਾ ਜਦੋਂ ਆਪ ਉਹਨੇ 2-3 ਕੰਮ ਕਹਿ ਦੀਏ ਉਹਨੂੰ ਪਤਾ ਵੀ ਹੁਣ ਇਹਨੇ 2-3 ਕੰਮ ਮੇਰੇ ਕਹੇ ਤੋਂ ਕਰਤੇ ਵੀ ਹੁਣ ਅਗਲਾ ਭੈਣ ਚ ਕਿਵੇਂ ਕਰਾਊ ਫਿਰ ਉਹ ਇਸਤੇਮਾਲ ਕਰਦਾ ਮੇਰੀ ਮੰਮੀ ਨੂੰ ਉਹਨੇ ਕਰਕੇ ਤੂੰ ਕਹਿ ਕਹਿ ਮਾਰ ਦਿੱਤੀ ਜਾਂਦਾ ਫਿਰ ਨਾ ਫਿਰ ਜੇ ਮੰਮੀ ਕਹੂਗੀ ਵੀ ਤੂੰ ਸਵੇਰ ਦਾ ਲਾਇਆ ਤਾਂ ਹੋਇਆ ਉਹਨੂੰ ਫਿਰ ਨਾ ਉਹਦੇ ਤੇ ਗੁੱਸਾ ਉਹਨੂੰ ਗੁੱਸੇ ਜੇ 2-3 ਗੱਲਾਂ ਵਿਗਾੜ ਦੇ ਇਹਨੂੰ ਹੀ ਤੂੰ ਚਲਾਇਆ ਰੋਣ ਲੱਗ ਜਾ ਵੀ ਮੇਰਾ ਤੂੰ ਕਹਿਣਾ ਹੀ ਨੀ ਮੰਨਦਾ ਹੈ ਵੀ ਪੁੱਤ ਕਪੂਤ ਹੋ ਗਿਆ ਫਿਰ ਸਾਰਾ ਕੁਝ ਸੈਕਰੀਫਾਈਸ ਕਰਕੇ ਭੈਣ ਉਹ ਕੰਮ ਕਰਨਾ ਪੈਂਦਾ ਫਿਰ ਬਾਅਦ ਮੈਂ ਵੀ ਕਹਿ ਦਿੰਦਾ ਫਿਰ ਕਰਵਾਇਆ ਫਿਰ ਝੂਠ ਬੋਲਦਾ ਇਹ ਤਾਂ ਇਹ ਫੋਨ ਚੋਂ ਸਿੱਖਦਾ ਨਾਟਕ ਇਹ ਮੈਂ ਯਾਰ ਕੋਰੇ ਹੀ ਝੂਠ ਬੋਲੀ ਜਾਂਦਾ ਯਾਰ ਸਰਦਾਰ ਕੀ ਗੱਲ ਹੈ ਯਾਰ ਮੇਰਾ ਡੈਡੀ ਮੇਰੀ ਮੰਮੀ ਨੂੰ ਕਰਾ ਇਮੋਸ਼ਨਲ ਵੀ ਮੇਰੀ ਢੂਹੀ ਦੁਖ ਰਹੀ ਆ ਵੀ ਮੈਂ ਉਮਰ ਹੋ ਗਈ ਫਿਰ ਮੇਰੀ ਮੰਮੀ ਮੇਰੇ ਪਾ ਹੋਰ ਆਗਾ ਵੀ ਪੁੱਤ ਮੇਰੀ ਬਾਤ ਸੁਣ ਵੀ ਬੱਚੇ ਕੰਮ ਕਾਰ ਵਾਸਤੇ ਹੀ ਹੋਵਾਂ ਵੀ ਤੂੰ ਬਾਪ ਕੀ ਉਮਰ ਕਾ ਹੋ ਗਿਆ ਵੀ ਤੇਰੇ ਡੈਡੀ ਕੀ ਦੇਖੇ ਕਮਰ ਦਰਦ ਹੋ ਰਹੀ ਆ ਉਹ ਤਾਂ ਕੱਲ ਨੂੰ ਮੈਂ ਉਸ ਨੂੰ ਬੁਖਾਰ ਇੱਕ ਹੋਰ ਗੱਲ ਮੈਨੂੰ ਯਾਦ ਆਈ ਇੱਕ ਦਿਨ ਨਾ ਹੈ ਨਾ
ਰੇਤਾ ਚੜਾਉਣਾ ਸੀ ਉੱਪਰ ਕਿਉਂਕਿ ਅਗਲੇ ਦਿਨ ਮਿਸਤਰੀ ਲੱਗਣਾ ਸੀ, ਉਹਨੂੰ ਪਤਾ ਸੀ। ਮੈਂ ਦਫ਼ਤਰੋਂ ਘਰੇ ਪਹੁੰਚਿਆ 5:30 ਵਜੇ। ਤੇਰਾ ਯਾਰ ਨਾ ਬਾਹਰ ਬੀੜੇ ਵਾ ਜਿਹੜਾ ਉਹ ਜਿੱਥੇ ਮਰੂਜ ਨਹੀਂ ਲੱਗਿਆ ਵਾ ਉੱਥੇ ਮੰਜੀ ਡਾ ਕੇ ਇਹ ਆਏ ਕਰੀ ਬੈਠਾ। ਮੈਂ ਕਿਹਾ ਇਹਨੂੰ ਕੋਈ ਬੋਲਿਆ ਨੀ, ਆਪ ਅੱਖਾਂ ਬੰਦ ਕਰੀ। ਮੈਂ ਮੰਮੀ ਨੂੰ ਪੁੱਛਿਆ ਮੈਂ ਕਿਹਾ ਸਰਵਾਈਕਲ ਕੀ ਸ਼ਿਕਾਇਤ ਲੱਗਦੀ ਹੈ, ਤਾਂ ਡਾਕਟਰ ਨੇ ਕਿਹਾ ਵੀ ਆਏ ਐਕਸਰਸਾਈਜ਼ ਕਰਨੀ। ਫਿਰ ਮੈਂ ਕਿਹਾ ਵੀ ਚਲੋ ਦਵਾਈ ਦਵਾ ਲਿਆ। ਨਹੀਂ ਬਸ ਆਹ ਐਕਸਰਸਾਈਜ਼ ਕਰਨੀ ਵੀ ਚਲੋ ਕੋਈ ਨੀ ਤੁਸੀਂ ਆਰਾਮ ਕਰ ਲਓ। ਹਾਂ ਰੇਤਾ ਤੂੰ ਚੜਾ ਦੇ। ਜਦੋਂ ਰੇਤਾ ਰੁਤਾ ਚੜ ਗਿਆ ਉਦੋਂ ਕਹਿੰਦਾ ਸਾਰਾ ਰੇਤਾ ਚੜ ਗਿਆ, ਕਹਿੰਦਾ ਹੁਣ ਮੈਂ ਚਿਕਨ ਲਿਆਵਾਂ, ਕਹਿੰਦਾ ਆਪਾਂ ਚਿਕਨ ਬਣਾਉਂਦੇ ਹਾਂ। ਮੈਂ ਕਿਹਾ ਸਰਵਾਈਕਲ ਕਿੱਧਰ ਗਿਆ, ਬੰਦੂਕ ਜੀ ਰੱਖ ਕੇ ਬੈਠ ਉਰੇ, ਚਿਕਨ ਤਾਂ ਮੈਂ ਆਪ ਹੀ ਖਾਇਆ। ਉਹ ਫਿਰ ਸਰਵਾਈਕਲ ਫਿਰ ਖਤਮ ਹੋ ਗਿਆ ਨਾ, ਉਹਨੂੰ ਪਤਾ ਲੱਗਦਾ ਮੈਂ ਪੂਰਾ ਜਲ ਕੇ ਚੜਾਇਆ 2 ਘੰਟੇ ਵੀ ਉੱਪਰ ਚੜ੍ਹਨਾ ਥੱਲੇ ਚੜ੍ਹਨਾ ਵੀ ਪਿੰਨੀਆਂ ਫੁੱਲ ਗਈ। ਹੁਣ ਕਹਿੰਦਾ ਦੇਖੀ ਜਦੋਂ ਐਂ ਉਹਨਾਂ ਨੇ ਦੇਖਿਆ ਵੀ 2 ਤਸਲੇ ਰਹਿ ਗਏ, ਐਂ ਕਰਦਾ ਫਿਰ ਮੈਂ ਹੁਣ ਚਿਕਨ ਲਿਆਉਣਾ, ਮੈਂ ਆਪਾਂ ਚਿਕਨ ਖਾਵਾਂਗੇ ਕਹਿੰਦਾ ਅੱਜ। ਇੱਕ ਮੇਰੇ ਡੈਡੀ ਨੂੰ ਆ ਮੇਰੇ ਨੂੰ ਮੈਨੂੰ ਆਪਣੇ ਦਾਦੇ ਪਤੇ ਬੜਵਾਉਣੇ ਦਾ ਸ਼ੌਂਕ ਹੈ ਵੀ ਜੇ ਮੈਂ ਆਪਣਾ 2-2 ਇੰਟਾਂ ਹੱਥ ਮਾਂ ਚੱਕ ਕੇ ਲੇਜ ਰਿਹਾ ਵੀ ਅੱਗੇ ਉਹ ਪਰੇ ਤੱਕ ਪਹੁੰਚਾਉਣੀ 2-2 ਇੰਟਾਂ ਚੱਕ ਹੱਥ ਮਾਂ, ਤਾਂ ਮੇਰੇ ਡੈਡੀ ਨੇ ਮੇਰੇ ਪਾਸ ਸੇਖੀ ਦਿਖਾਣੀ ਆ ਵੀ ਮੈਂ 4 ਇੰਟਾਂ ਨਾ ਇਸ ਤਰ੍ਹਾਂ ਰੱਖ ਲੈ ਜਾਵਾਂ ਵੀ ਫਿਰ ਮੈਨੂੰ ਕਹਿਣਾ ਮਰ ਗਿਆ ਸਾਲੇ, ਇਤਨਾ ਬੜਾ ਹੋ ਗਿਆ ਗੱਭਰੂ ਜਵਾਨ ਮੇਰੇ ਯਾਰ ਵੀ 2 ਇੰਟਾਂ। ਫਿਰ ਮੈਂ ਇਸ ਤਰ੍ਹਾਂ ਵੀ ਡੈਡੀ ਦੇ ਅੱਗੇ ਨਿਕਲਦਾ, ਫਿਰ ਮੈਂ ਇਸ ਤਰ੍ਹਾਂ 5 ਲੇਗਾ 6 ਲੇਗਾ, ਫਿਰ ਉਸ ਬਾਅਦ ਥੰਮ ਨਿਆਣੇ ਹੋ ਕੰਮ ਕਰਨ ਦਾ ਤਰੀਕਾ ਹੁੰਦਾ ਚੋਟ ਤੋਂ ਲੱਗਣੀ ਵਾ, ਫਿਰ ਮੇਰਾ ਚੋਟ ਲੱਗ ਜਾਏਗੀ, ਫਿਰ ਮੇਰੇ ਦਾਦੇ ਨੇ ਗਾਲਾਂ ਕੱਢਣੀ ਆ ਮੈਨੂੰ ਵੀ ਕਿਹਾ ਸਾਰੇ ਕੰਮ ਕਰਨਾ ਵੀ ਨਹੀਂ ਤੁਹਾਨੂੰ ਵੀ 2-2 ਇੰਟਾਂ ਨਹੀਂ ਆਰਾਮ ਤੇ ਲੈ ਜਾਂਦੀ ਕਹੀਂ ਉਹ ਮਰਨ ਲੱਗੇ ਥੰਮ। ਫਿਰ ਉਸ ਕਹਿੰਦਾ ਨਹੀਂ ਉਹ ਤਾਂ ਡੈਡੀ ਕਹਿ ਰਿਹਾ ਤਾ ਗੱਪ ਪੜਦੇ ਹੋਣਗੇ ਵੀ ਤੁਹਾਡੀ ਉਮਰ ਤਾਂ ਅਸੀਂ ਐਂ ਕਰਦੇ ਹੁੰਦੇ, ਅਸੀਂ ਐਂ ਕਰਦੇ ਸਾਡੇ ਜਦੋਂ ਗੋਭੀ ਪੜਦੇ ਹੁੰਦੇ ਸੀ ਵੀ ਉਦੋਂ ਟੋਕਰਾ ਚੱਕ ਕੇ ਟਰਾਲੀ ਤੱਕ ਲੈ ਕੇ ਜਾਣਾ ਐਂ ਕਰਦੇ ਵਾਲੇ ਕੀ ਇੱਕ ਸੁਣ ਲਿਆ ਯਾਰ ਮੇਰੇ ਦਾਦੇ ਨੇ ਮੈਨੂੰ ਨਹੀਂ ਪਤਾ ਵੀ ਮੇਰਾ ਦਾਦਾ ਪਹਿਲਾਂ ਦਾਰੂ ਪੀ ਕਰਦਾ, ਉਹਨੇ ਦਾਰੂ ਪੀ ਮੈਨੂੰ ਬਾਅਦ ਸੁਣਾਈ ਆ। ਉਸਨੇ ਮੇਰੇ ਦਾਦੇ ਨੇ ਮੈਨੂੰ ਇਹੋ ਤੱਕ ਕਿਹਾ ਵਾ ਵੀ ਮਾਰੇ ਟਾਈਮਾਂ ਮਾਂ ਤੋਂ ਆਪਾਂ ਜੇ ਟਰੈਵਲ ਕਰੇ ਕਰਾਂਦੇ ਨਾ ਵੀ ਟ੍ਰੇਨਾਂ ਪੂਰੀ ਭਰੀ ਹੋਈ ਹੋਈ ਕਰਾਂਦੀ, ਜਿਹੜੀ ਟ੍ਰੇਨਾਂ ਕੇ ਵਿੱਚ ਮਾਂ ਹੁੰਦਾ ਨੀ ਉਹ ਚੁੰਬਕ ਜੋੜਨੇ ਵਾਲਾ ਇੱਕ ਡੱਬੇ ਨੂੰ ਦੂਸਰੇ ਡੱਬੇ ਵਾਲਾ, ਕਹਿ ਰਿਹਾ ਵੀ ਮੈਂ ਆਪਾਂ ਤਾਂ ਉਸ ਚੀਜ਼ ਕੇ ਉੱਪਰ ਖੜਗਾ ਸਫ਼ਰ ਕਰੇਗਾ। ਮੈਂ ਤਾਂ ਬਿਲੀਵ ਉਸ ਟਾਈਮ ਮੈਂ ਕਰ ਗਿਆ, ਇਸ ਟਾਈਮ ਮੈਂ ਬਿਲੀਵ ਨਹੀਂ ਕਰ ਸਕਦਾ ਚੁੰਬਕ ਕੇ ਉੱਪਰ ਟਰੈਵਲ। ਜੰਗਲ ਪਾਰ ਕਰ ਸਕੂਲਾਂ ਮੈਂ ਜਾਇਆ ਕਰਾਂ ਤੇ ਮਗਰ ਮੱਛਰ ਨਦੀਆਂ ਪਾਰ ਕਰੇ ਕਰਾਂ, ਪਾਕਿਸਤਾਨ ਤੋਂ ਲੈ ਕੇ ਗੁੜਗਾਉਂ ਤੱਕ 5 ਹੀ ਨਦੀਆਂ ਪੈਂਦੀਆਂ ਨੇ, ਹਰੇਕ ਦੇ ਰਸਤੇ ਚ ਪੈਂਦੀ ਸੀ ਉਹ। ਹਾਂ ਵੀ ਇਹ ਪੈਣ ਦੀਆਂ ਰਹੀ ਜੀ ਕਿਹੜੀਆਂ 2 ਨਦੀਆਂ ਪਾਰ ਕਰਦੇ ਸੀ, ਮਤਲਬ ਨਦੀ ਚੇਂਜ ਹੁੰਦੇ ਏਰੀਆ ਚੇਂਜ ਹੁੰਦਾ ਬਾਬੇ, ਦੁਆਬਾ ਆ ਜਾਂਦਾ, ਮਾਝਾ ਆ ਜਾਂਦਾ, ਇੱਧਰ ਮਾਲਵਾ ਆ ਜਾਂਦਾ, ਵੀ ਇਹੋ ਜਿਹਾ ਫਿਰ ਕੀ ਵੀ ਮਾਲਵੇ ਵਾਲੇ ਮਾਝੇ ਚ ਪੜ੍ਹਦੇ ਸੀ ਕਿਲੋਮੀਟਰ ਦੂਰ ਆ। ਮੰਨ ਲੈ ਪਹਿਲਾਂ ਤੈਨੂੰ ਇਹ ਸੁਣਾ ਦੇਗੇ ਵੀ ਮੇਰਾ ਨਹੀਂ ਜਾਣ ਹੁੰਦੀ ਸੀ ਆਇਆ, ਜਦੋਂ ਐਕਚੁਅਲ ਚ ਉਹ ਆਊ ਵੀ ਤੈਨੂੰ ਪਤਾ ਵੀ ਜਿਹੜਾ ਟੋਕਰਾ ਵੱਧ ਭਰਿਆ ਹੋਇਆ ਯਾਰ ਉਹਦਾ ਓਬੀਅਸਲੀ ਵੱਧ ਜ਼ੋਰ ਲੱਗੂ, ਫਿਰ ਆਪ ਘੱਟ ਵਾਲਾ ਚੱਕ ਲੈਣਾ, ਮੈਨੂੰ ਵੱਧ ਵਾਲਾ ਚੁਕਾਉਣਾ ਇਹਨੇ, ਫਿਰ ਜੇ ਚਾਹ ਚੂ ਪੀਂਦੇ ਮੈਂ ਕਹਿ ਦੇਣਾ ਵੀ ਘੱਟ ਵਾਲਾ ਜ਼ਿਆਦਾ। ਉਹ ਮੇਰੇ ਯਾਰ ਤਾਂ ਹੁਣ ਭੱਜ ਜਾਣਾ, ਮੈਂ ਲੰਬੀ ਰੇਸ ਦਾ ਘੋੜਾ, ਅਸੀਂ ਕਰਨਾ ਸ਼ਾਮ ਦਾ ਹੀ ਕੰਮ। ਮੇਰੇ ਡੈਡੀ ਯਾਰ, ਡੈਡੀ ਨੇ ਪਤਾ ਅਸੀਂ ਖੇਤੀ ਮਤਲਬ ਕਿ ਮਤਲਬ ਮੇਰੇ ਡੈਡੀ ਦੇ 18ਵੇਂ 18ਵੇਂ 'ਚ ਦਾਦੀ ਪੂਰੀ ਹੋ ਗਈ ਸੀ, ਦਾਦਾ ਤਾਂ ਪਹਿਲੀ ਮਰ ਗਿਆ ਸੀ, ਅਤੇ ਉਦੋਂ ਬਾਅਦ ਇਹਨਾਂ ਨੇ ਮੈਨੂੰ ਲੱਗਦਾ ਵੀ ਹੁਣ ਤੱਕ ਹੋ ਗਏ ਟੋਟਲ ਮੇਰੇ ਡੈਡੀ ਦੀ ਉਮਰ ਹੋਊਗੀ 50-51 ਦੀ, ਠੀਕ ਹੈ। ਪਿਛਲੇ 30 ਸਾਲਾਂ 'ਚ ਮੇਰੇ ਡੈਡੀ ਨੇ ਗਿਣ ਕੇ ਦੋ ਵਾਰ ਖੇਤੀ ਕਰੀ ਹੋਈ, ਠੇਕੇ ਹੀ ਦਿੱਤੀ ਜ਼ਮੀਨ ਯਾਰ, ਠੀਕ ਹੈ। ਹੁਣ ਐਤਕੀ ਹੁਣ ਕੀ ਹੁੰਦਾ ਕਿ ਹੁਣ ਮੈਂ ਇੰਟਰਫੇਅਰ ਕਰਦਾ ਨਹੀਂ ਵਿੱਚ ਵੀ ਕੁਛ ਮਰਜ਼ੀ ਕਰੀ ਚੱਲ ਪਿੰਡ ਤੇਰੇ ਸਿਰ 'ਤੇ ਯਾਰ। ਹੁਣ ਉਹਨੇ ਸੋਚਿਆ ਵੀ ਹਰਸ਼ ਉਹ ਫਿਰ ਯਾਰ ਨਾ ਮੈਂ ਸੋਚਦਾ ਵੀ ਵਿਹਲਾ ਰਹਿਣਾ ਵੀ ਮੈਂ ਖੇਤੀ ਕਰ ਲਾਂ, ਅਤੇ ਵੀ ਲੈ ਲਈ ਵੀ ਹੁਣ ਤਾਂ ਆਸਾਨ ਹੀ ਹੈ, ਟਰੈਕਟ ਮਿਲ ਜਾਂਦਾ, ਟਰਾਲੀ ਮਿਲ ਜਾਂਦੀ ਹੈ, ਕੰਬਾਈਨ ਮਿਲ ਜਾਂਦੀ ਹੈ। ਯਾਰ ਮੈਂ ਕਹਿੰਦਾ ਜੋ ਕਰਨਾ ਤੂੰ ਕਰ ਭਾਈ, ਖੇਤੀ ਕਰ ਲਈ। ਫਿਰ ਬਾਅਦ 'ਚੋਂ ਆਪਦੇ ਆਪ ਹੀ ਫੋਨ ਕਰਕੇ ਸਾਲ ਬਾਅਦ ਉਹ ਖੇਤੀ ਖੁਤੀ ਆਪਣੇ ਬਸ ਦੀ ਹੈ, ਤਾਂ ਜਿੰਨਾ ਦਾ ਕੰਮ ਹੈ ਉਹੀ ਉਰੇ ਆਇਆ ਹੁੰਦਾ ਨਾ, ਜਦ ਮੈਂ ਉਹਨੂੰ ਉਰੇ ਗੱਲਾਂ 'ਚ ਉਹਨੇ ਮੈਨੂੰ ਪੁੱਛ ਲਿਆ ਵੀ ਕਿੱਥੋਂ ਆਏ, ਹਾਂ ਵੀ ਤੂੰ ਕਿੱਥੋਂ ਆਉਣਾ ਹੈ। ਮੈਂ ਕਿਹਾ ਵੀ ਜੰਡਪੁਰ ਤੋਂ ਆਉਣਾ ਫਲਾਣਾ ਤੂੰ ਕਹਿਣਾ ਮੈਨੂੰ, ਮੈਂ ਇੱਕ ਦਿਨ ਕਿਹਾ ਹੋ ਗਿਆ ਮੈਂ ਮੱਕੀ ਨੂੰ ਪਾਣੀ ਲਾਉਂਦਾ, ਮੈਂ ਵੀ ਲਾਈ ਹੋਈ ਹੈ ਕਹਿੰਦਾ ਮੱਕੀ। ਫਿਰ ਮੈਂ ਉਹਨੂੰ ਸਪੈਸ਼ਲੀ ਜਦੋਂ ਤੁਸੀਂ ਮੈਨੂੰ ਕਿਹਾ ਸੀ ਵੀ ਉਹਦਾ ਕੀ ਕਰਨਾ ਹੁਣ, ਮੈਂ ਫੋਨ ਕਰਕੇ ਵੀ ਕਿਹਾ ਵੀ ਟਾਲ 'ਤੇ ਸਿੱਟ ਦੇ ਵੱਢ ਕੇ ਉਹਨੂੰ, ਰੇਟ ਗਿਰਜੂ ਬਾਅਦ 'ਚ। ਨਹੀਂ ਨਹੀਂ ਕੁੱਕੜੀਆਂ ਤੋੜਾਂਗੇ ਅਸੀਂ, ਤਾਂ ਤੋੜ ਲੈ ਕੁੱਕੜਾ ਵਾ ਵੇਦਾ,
ਲੱਖ ਦੀ ਵਿਕੂ ਸੱਤਰ ਸੱਤਰ ਦੀ ਵੇਚੀ ਆ ਬਾਅਦ ਚੋਂ ਮੈਂ ਉਦੋਂ ਹੀ ਉਦੋਂ ਰੇਟ ਜ਼ਿਆਦਾ ਸੀ ਮੈਂ ਟਾਲ ਤੇ ਜਦੋਂ ਸਵੇਰੇ ਚਾਰ ਵਜੇ ਮੈਂ ਤੁਹਾਨੂੰ ਕਿਹਾ ਵੀ ਚਾਰ ਵਜੇ ਜਾ ਕੇ ਆਇਆ ਮੈਂ ਮੰਡੀ ਉਦੋਂ ਟਾਲ ਤੇ ਸਿੱਟ ਕੇ ਆਇਆ ਸੀ ਮੈਂ ਉਦੋਂ ਕਿਉਂਕਿ ਉਹ ਵਾਲੀ ਮੱਕੀ ਦਾ ਉੱਥੇ ਹੀ ਰੇਟ ਮਿਲਦਾ ਜਦੋਂ ਕੁੱਕੜੀ ਡਿੱਗਣ ਲੱਗੇ ਫਿਰ ਤਾਂ ਸਾਰਿਆਂ ਦੀ ਹੋ ਜਾਣਗੀ ਫਿਰ ਤਾਂ ਹਰਿਆਈ ਹੋ ਜੂ ਸਾਰੇ ਪਾਸੇ ਮੇਰੇ ਵਾਲਾ ਤੁਹਾਨੂੰ ਦੱਸਿਆ ਨਾ ਕਿ ਫਿਰ ਕਿਉਂਕਿ ਫਿਰ ਆਪਦੇ ਆਪ ਨੂੰ ਕਨਵਿੰਸ ਕਰਨ ਦੀ ਗੱਲ ਮੈਂ ਤੁਹਾਨੂੰ ਕਿਹਾ ਦੀ ਖੇਤੀ ਕਰ ਠੀਕ ਹੈ ਆਪਣੇ ਆਪ ਨੂੰ ਮੈਂ ਕੰਮ ਕਰੂੰਗਾ ਮਤਲਬ ਵੀ ਆਪਦੇ ਆਪ ਨੂੰ ਗਲਤ ਸਾਬਤ ਕਰੀ ਜਾਓ ਉਹ ਇਹ ਖੇਤੀ ਖੁੱਤੀ ਆਪਣੇ ਵਾਲਾਂ ਦਾ ਕੰਮ ਨਹੀਂ ਹੈ ਖੇਤੀ ਖੁੱਤੀ ਤਾਂ ਉਹੀ ਕਰਦੇ ਹਨ ਜਿਹੜੇ ਕਰਦੇ ਨੇ ਆਪਾਂ ਤਾਂ ਫਿਰ ਅਗਲੀ ਵਾਰੀ ਤੋਂ ਫਿਰ ਆਪਾਂ ਰਹਿਣ ਦਿੰਦੇ ਹਾਂ ਯਾਰ ਨਾ ਤਾਂ ਮੈਂ ਤੁਹਾਨੂੰ ਖੇਤੀ ਕਰਨ ਨੂੰ ਕਿਹਾ ਨਾ ਮੈਂ ਤੈਨੂੰ ਹਟਣ ਨੂੰ ਕਿਹਾ ਤੇ ਖੇਤੀ ਖੇਤੀ ਦੇ ਚੱਕਰ 'ਚ ਬਾਈ ਨੇ ਖੇਤ ਕਰ ਪਾਇਆ ਵੀ ਹੁਣ ਕਿਉਂਕਿ ਮੈਂ ਖੇਤ ਰਿਹਾ ਕਰੂੰ ਫਾਰਮ ਹਾਊਸ ਪਾ ਮੈਂਸ਼ਨ ਖੇਤ ਕਰਕੇ ਪਾ ਕੇ ਮੈਂ ਉੱਥੇ ਫਿਰ ਕਹਿੰਦਾ ਉੱਥੇ ਬਾਹ ਕੇ ਆਥਰ ਨੂੰ ਸੌਂ ਜਾ ਕਰੂੰ ਕਰੀ ਮੈਂ ਉੱਥੇ ਤੇ ਉਦੋਂ ਬਾਅਦ ਫਿਰ ਹੁਣ ਕੁੱਤਾ ਰੱਖ ਲਿਆ ਤੇ ਟਰੈਕਟਰ ਆਇਆ ਤੁਹਾਡੇ ਕੋਲ ਹੈਗਾ ਤਾਂ ਸਾਰਾ ਕੁਛ ਸੀ ਫਿਰ ਉਦੋਂ ਬਾਅਦ ਹੁਣ ਮੈਨੂੰ ਕਹਾਂ ਮੈਂ ਤਾਂ ਕੀ ਕਰਨਾ ਯਾਰ ਜੇ ਤੂੰ ਖੇਤੀ ਕਰਨੀ ਤੂੰ ਵੇਚ ਕੇ ਪਰੇ ਕਰ ਇਹਨੂੰ ਕੁੱਤਾ ਪਾਲ ਲਿਆ ਕਬੂਤਰ ਪਾਲ ਲਏ ਠੀਕ ਹੈ ਇੱਕ ਦੋ ਹੋਰ ਚੀਜ਼ਾਂ ਪਾਲ ਲਈਆਂ ਜਿਹੜਾ ਕੁੱਤਾ ਦੀ ਉਹ ਕਬੂਤਰ ਖਾ ਗਿਆ ਠੀਕ ਹੈ ਜਿਹੜੀ ਦੂਜੀ ਚੀਜ਼ ਜਿਹੜੀ ਉਹ ਭੱਜ ਗਈਆਂ ਠੀਕ ਹੈ ਤੇ ਘੋੜੀ ਵਾਲਾ ਟਾਈਮ 'ਤੇ ਜਵਾਬ ਦੇ ਗਿਆ ਸਾਈ ਸੂਈ ਘੋੜੀ ਲੈਣੀ ਦੇ ਕਰੇ ਉਹ ਸਾਈ ਲੈ ਕੇ ਜਵਾਬ ਦੇ ਗਿਆ ਇਹਨਾਂ ਨੂੰ ਵੀ ਘੋੜੀ ਮੰਨਦੀ ਨਹੀਂ ਕਹਿੰਦਾ ਹਾਂ ਉਦਣ ਆਏ ਵੀ ਬਹੁਤ ਕਰਦੇ ਨੇ ਇਹ ਉਦਣ ਮੈਂ ਲਾਲ ਸਿੰਘ ਨੂੰ ਪੁੱਛਿਆ ਮੈਂ ਕਿਹਾ ਅੰਕਲ ਜੀ ਸਾਨੇ ਵੇ ਘੋੜੀ ਘੜੀ ਕਹਿ ਰਹੇ ਲੈਣੇ ਨੂੰ ਉਹ ਯਾਰ ਮੈਂ ਤਾਂ ਹੱਥ ਮਸਾਈ ਲਏਗਾ ਫਿਰ ਰਿਹਾ ਤਾਂ ਮੈਨੂੰ ਤਾਂ ਮਿਲੀ ਹੀ ਨਹੀਂ ਹੈ ਫਿਰ ਕਹਿ ਰਿਹਾ ਯਾਰ ਸੂਕਰ ਕਰਨੇ ਹੀ ਮਿਲੀ ਸਾਡੇ ਸਾਰੇ ਪੈਸੇ ਘੋੜੀਆਂ ਪਾਈ ਲੱਗ ਜਾਂਦੇ ਮੈਂ ਜਿਹੜੀ ਯਾਰ ਘੋੜੀ ਦੀ ਹੁੰਦੀ ਹੈ 6 ਫੁੱਟ ਦੀ ਠੀਕ ਹੈ ਆਪ ਤੇ ਹੈਗੀ ਹੈ 5-6 ਠੀਕ ਹੈ ਮੈਂ ਜੇ ਤੂੰ ਉੱਤੇ ਬਹਿ ਗਿਆ ਤੇ ਘੋੜੀ ਦਾ ਹੋ ਗਿਆ ਦਿਮਾਗ ਖਰਾਬ ਹੋਣਾ ਤਾਂ ਖੜਨਾ ਹੀ ਨਹੀਂ ਉਹ ਤਾਂ ਖੇਤੋਂ ਖੇਤੀ ਨਹੀਂ ਮਿਲਦਾ ਤੈਨੂੰ ਉਧਰਲੇ ਪਾਸੇ ਲੈ ਜੇ ਨਵਾਂ ਸ਼ਹਿਰ ਲੈ ਜਾਂਦੇ ਘੋੜੀ ਤੇ ਮੈਂ ਜਿਹੜੀ ਤਾਂ ਵੈਸੇ ਵੀ ਆਪਦਾ ਨੂੰ ਜਾਣਾ ਮੋੜ ਕਾ ਹੁੰਦਾ ਵੀ ਕਿਤੇ ਮੁੜੇ ਹੀ ਨਾ ਘੋੜੀ ਵਾਪਸ ਜੈਲਦਾਰ ਵਾਂਗ ਫਿਰਦਾ ਘੋੜੀ ਤੇ ਅੱਜ ਲਾਲ ਸਿੰਘ ਕਰੂ ਫੈਸਲਾ ਬਾਕੀ ਆਪਣੇ ਜਿਹੜੇ ਜਿੰਨੇ ਘਰ ਕਹਿੰਦੇ ਮਾਰਪਾ ਤੇ 1.5-2 ਲੱਖ ਕੰਮ ਕਰਵਾਇਆ ਇਹ ਆਪਾਂ ਟੋਪਿਕ ਕੁਛ ਹੋਰ ਕਰਨਾ ਚਾਹ ਰਹੇ ਤੇ ਕਮੈਂਟ ਵਾਲਾ ਪਰ ਫਰਸਟ੍ਰੇਸ਼ਨ ਨਿਕਲ ਜਾ ਕਹੀਂ ਨਾ ਕਹੀਂ ਬਾਕੀ ਧਰਨਾ ਲਾ ਲਾਂਗੇ ਸਾਨੂੰ ਪੈਸੇ ਚਾਹੀਦੇ ਨੇ ਸਾਡੇ ਦਿਹਾੜੀ ਕਰੀਏ ਕਰਾ ਕਰਦੇ ਨੇ ਕੰਮ ਕਰਾਇਆ ਬਾਕੀ ਜਿਹੜੇ ਬੰਦੇ ਆਪਣੇ ਕਿੰਗਾ ਕੋਈ ਪੈਸੇ ਨਹੀਂ ਬਣਦੇ ਨੇ ਇੱਕ ਵੀ ਕੰਮ ਨਹੀਂ ਕਰਿਆ ਪੈਸੇ ਕਰਨਾ ਪੈ ਰਿਹਾ ਜਿਹੜੇ ਆਪਣਾ ਘਰ ਕੰਮ ਕਰਾਇਆ ਚਾਹੇ ਜੇ ਨਾ ਵੀ ਕਰਾਂ ਸਬਸਕ੍ਰਾਈਬ ਕਰ ਲਿਓ ਯਾਰ ਚੈਨਲ ਅਰ ਸਪੋਰਟ ਲਵ ਚਾਰਜਰ ਲਵ ਚਾਰਜਰ